अस्सलाम वालेकुम जी सारे मुसलमान भरावो, असी अज आ रहे बेंगन दे 5 एकड़ दे प्लाट दे विच मौजूद हाँ। ये बतौवां दा 5 एकड़ दा प्लाट है जी। ये पिछले साल 2023 च जून दे 22-23 तरीक नूं कास्ट कीता सीगा। ऐ जनक बीज सीगा पिछले साल, आ वेख सकदे हो पिछले साल ये असी जून दे विच कास्ट कीता सी 2023 च। ये हुण 2024 चौथा महीना 2024 हो गया, चौथे दी अज 7-8 तरीक हो गई है। ये पूरा साल हो चला इस बेंगन नूं, ते इस दफा जिहड़ा कोहरा घट पिया सीगा ते इस करके शैड वाले नालों वी ज़्यादा ये चंगा। इहदियां 2-3 वारियां असीं चुग लईआं। ऐ वेखो जी ਇੱਦਾਂ ਫਰੂਟ ਨਾਲ ਲੱਦਿਆ ਪਿਆ, ਅਤੇ 27-28 ਰੋਜ਼ਾ ਵਾ ਅੱਜ, ਅਤੇ 3-4 ਦਿਨ ਬਾਅਦ ਈਦ ਆ, 2-3 ਦਿਨ ਬਾਅਦ ਈਦ ਆ, ਅਤੇ ਈਦ ਤੋਂ ਫੌਰੀ ਬਾਅਦ ਆ ਕੇ ਇਹ ਵਾਰੀ ਇਹਦੀ ਫਿਰ ਚੁਗੀ ਜਾਏਗੀ। ਇਹਦੀ ਜਿਹੜੀ ਸੰਭਾਲ ਆ ਉਹ ਤੁਸੀਂ ਵੇਖ ਸਕਦੇ ਹੋ ਜੀ, ਉਹ ਸਪਰੇਅ ਇਸ ਟਾਈਮ ਹੋ ਰਹੀ ਆ, ਮਗਰਬ ਦਾ ਟਾਈਮ ਆ। ਇਹ ਜਿਹੜੀ ਬਤੌਵਾਂ ਦੀ ਸਪਰੇਅ ਆ ਇਹਨੂੰ ਹਰ ਹਾਲ ਦੇ ਵਿੱਚ ਤੁਸੀਂ ਸ਼ਾਮ ਦੇ ਟਾਈਮ ਹੀ ਕਰਨਾ, ਸੁਬਾਹ ਵੀ ਨਹੀਂ ਕਰਨੀ, ਦੁਪਹਿਰ ਨੂੰ ਵੀ ਨਹੀਂ ਕਰਨੀ, ਜਦੋਂ ਵੀ ਕਰਨੀ ਆ ਮਗਰਬ ਦੇ ਟਾਈਮ ਕਰਨੀ ਆ, ਜਦੋਂ ਸਾਰਾ ਧੁੱਪ ਖਤਮ ਹੋ ਗਈ ਅਤੇ ਥੋੜ੍ਹਾ ਜਿਹਾ ਹਨੇਰਾ ਛਾ ਗਿਆ। ਇਹ ਵੇਖ ਸਕਦੇ ਵਿੱਚ ਪੁਰਾਣੇ ਬੂਟੇ ਜਿਹੜੇ ਫੁੱਟੇ ਆ, ਪੂਰਾ ਸਾਲ ਹੋ ਗਿਆ ਬਤੌਵਾਂ ਦੀ ਫਰੂਟਿੰਗ ਹਰ ਪਾਸਿਓਂ। ਇਹ ਡਹਿਣੀਆਂ ਭਰੀਆਂ ਪਈਆਂ ਫਲ ਦੇ ਨਾਲ, 2 ਇਹਦੀਆਂ ਚੁਣਾਈਆਂ ਕਰ ਚੁੱਕੇ ਹਾਂ, ਫਿਰ ਦੁਬਾਰਾ ਫੁੱਟ ਕੇ ਫੁੱਟਿਆਂ ਤੋਂ ਬਾਅਦ ਇਹ ਤੀਸਰੀ ਤੋਂ ਬਾਅਦ ਕਰਾਂਗੇ ਇਨਸ਼ਾਅੱਲਾ। ਇਹ ਸਪਰੇਅ ਵੇਖੋ ਨਾ, ਹਨੇਰਾ ਹੋਇਆ ਪਿਆ ਅਤੇ ਹੁਣ ਹੋ ਰਹੀ ਹੈ ਇਹਦੀ ਸਪਰੇਅ। ਅੱਜ ਕੱਲ੍ਹ ਹਰ ਦੂਸਰੇ ਦਿਨ ਤੋਂ ਬਾਹਰ ਕਰੋਗੇ, ਕਿਉਂਕਿ ਵਾਈਟ ਫਲਾਈ, ਸ਼ੂਟ ਫਲਾਈ ਅਤੇ ਗੁਲਾਬੀ ਸੁੰਡੀ ਦਾ ਅਟੈਕ ਹੁੰਦਾ ਜਿੱਦਾਂ ਜਿੱਦਾਂ ਗਰਮੀ ਵੱਧ ਹੀ ਗਈ। ਐਮਾਮੈਕਟਨ ਇਹਦੇ ਵਾਸਤੇ ਅਹਿਮ, ਐਮਾਮੈਕਟਨ ਲੈਮਡਾ ਅਤੇ ਮੱਖੀ ਵਾਸਤੇ ਸੀਟਾ ਪਾਇਆ ਵਾ, ਸੀਡੋ ਪਾਓ, ਉਹਦਾ ਬਹੁਤ ਜ਼ਿਆਦਾ ਰਿਜ਼ਲਟ ਆ। ਡਾਈਮੈਥੋਵੇਟ ਇਹ ਜਿਹੜੀਆਂ ਸਪਰੇਆਂ ਹਰ 1 ਦਿਨ ਤੋਂ ਬਾਅਦ, 2 ਦਿਨ ਤੋਂ ਬਾਅਦ ਲਾਜ਼ਮੀ ਰਿਪੀਟ ਕਰਨੀ ਹੈ। ਅਤੇ ਸਪਰੇਅ ਇਹ ਜਿਹੜੀ ਜਦੋਂ ਵੀ ਕਰਨੀ ਆ ਤੁਸੀਂ ਸਿਰਫ ਇਸ ਟਾਈਮ ਕਰਨੀ ਆ, ਸ਼ਾਮ ਦੇ ਟਾਈਮ ਬਿਲਕੁਲ ਸੂਰਜ ਜਦੋਂ ਛਿਪ ਜਾਂਦਾ ਹੈ, ਫਿਰ ਇਹਦਾ ਮੱਖੀ ਦਾ, ਵਾਈਟ ਫਲਾਈ ਦਾ, ਸੁੰਡੀ ਦਾ, ਹਰ ਸ਼ਾਇਦ ਜਿਹੜੀ ਵੀ ਬਿਮਾਰੀ ਆ ਬਤੌਵਾਂ ਨੂੰ ਲੱਗਦੀ ਆ ਉਹ ਸਾਰੀ ਉੱਤੇ ਹੁੰਦੀ ਆ, 100% ਰਿਜ਼ਲਟ ਆਉਂਦਾ। ਇਹ ਵੇਖੋ ਬੂਟੇ ਭਰੇ ਪਏ ਆ ਰੂਟਿੰਗ ਦੇ ਨਾਲ। ਇਹ ਜਵਾਨ ਸਪਰੇਅ ਕਰ ਰਿਹਾ, ਦੇਖੋ ਇਹ ਸ਼ਾਮ ਦੇ ਟਾਈਮ ਹੀ ਸਪਰੇਅ ਇਹਨੂੰ ਕਰਨੀ ਹੈ, ਫਿਰ ਇਹਦੀ ਬਿਮਾਰੀ ਕੰਟਰੋਲ ਹੋਏਗੀ। ਕੋਈ ਵੀ ਫਸਲ ਆ ਸਬਜ਼ੀਆਂ ਦੇ ਵਿੱਚ, ਬੈਂਗਣ ਐਸੀ ਸਬਜ਼ੀ ਆ ਜਿਹੜੀ ਪੂਰਾ ਸਾਲ ਚੱਲ ਗਈ ਹੈ ਜੀ। 6 ਜੂਨ ਦੇ ਮਹੀਨੇ 'ਚ ਕਾਸ਼ਤ ਕੀਤਾ ਸੀਗਾ 2023 'ਚ, ਅਤੇ 2024 ਦੀ ਅੱਜ 7 ਤਰੀਕ ਹੋ ਗਈ ਆ ਚੌਥਾ ਮਹੀਨਾ। ਇਹ ਸਿਰਫ ਸਪਰੇਅ ਤੁਹਾਨੂੰ ਦੱਸ ਰਿਹਾ ਕੁਲੀਆ ਵੀ, ਇਹ ਬਤੌਵਾਂ ਨੂੰ ਸਪਰੇਅ ਜਦੋਂ ਵੀ ਕਰਨੀ ਆ ਅਤੇ ਬਿਲਕੁਲ ਜਦੋਂ ਦਿਨ ਲੱਥ ਜਾਂਦਾ, ਸੂਰਜ ਡੁੱਬ ਜਾਂਦਾ ਉਦੋਂ ਹੀ ਕਰਨੀ ਆ, ਨਾ ਸੁਬਾਹ ਟਾਈਮ ਕਰਨੀ ਆ। ਅੱਜ ਕੱਲ੍ਹ ਦੱਖਣ ਚੱਲਦਾ, ਹਵਾ ਚੱਲਦੀ, ਦੁਪਹਿਰ ਨੂੰ ਵੈਸੇ ਧੁੱਪ ਬਹੁਤ ਹੁੰਦੀ ਹੈ, ਬਿਲਕੁਲ ਸ਼ਾਮ ਦਾ ਟਾਈਮ ਆ। ਆਓ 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 ਮੈਨੂੰ ਬਚਾ ਕੇ ਜ਼ਰਾ। ਬਿਲਕੁਲ ਸ਼ਾਮ ਦਾ ਟਾਈਮ ਆ, ਤਾਂ ਵੀਡੀਓ ਬਣਾਈ ਆ ਅੱਜ। ਜਿਹੜਾ ਬੈਂਗਣਾ ਦੀ ਜਿਹੜੀ ਸਾਨੂੰ 5-6 ਸਾਲ ਹੋ ਚੱਲੇ ਆ ਲਾਉਂਦਿਆਂ ਨੂੰ, ਇਹੀ ਇਹਦਾ ਤਜਰਬਾ ਵਾ, ਆਹ ਤੁਹਾਨੂੰ ਦਿਖਾਉਣੇ ਆ। ਦੇਖੋ
ਥੱਲੇ ਝੁਕੇ ਪਏ ਆ ਫਲ ਦੇ ਨਾਲ ਬੂਟੇ ਮਾਸ਼ਾਅੱਲਾ ਅਤੇ ਕੋਈ ਬਤਾਊ ਵੀ ਕਾਣਾ ਨਹੀਂ ਹੈਗਾ। ਲੋਕਾਂ ਤੋਂ ਸ਼ਿਕਾਇਤ ਆਈ ਆ ਕਾਣੇ ਬਤਾਊਆਂ ਦੀ, ਪੰਜ ਏਕੜ ਦਾ ਆਪਣਾ ਪਲਾਟ ਆ ਜੀ, ਜਨਕ ਬੀ ਆ ਬੀ, ਅਗਰ ਤੁਸੀਂ ਸਾਲ ਪੂਰੇ ਕਾਸ਼ਤ ਲਿਜਾਣੀ ਹੈ ਬੈਂਗਣ ਦੀ ਤਾਂ ਫਿਰ ਸਵਾਏ ਜਨਕ ਤੋਂ ਹੋਰ ਕੋਈ ਬੀ ਨਾ ਲਾਵਾਂ। ਚੌਧਰੀ ਅਤੇ ਬਲੈਕਗਰਾਊਂਡ ਜਨਕ ਦੂਸਰੇ ਵੀ ਬੀ ਬਹੁਤ ਆ, ਪਰ ਉਹ ਦੁਬਾਰਾ ਫੁੱਟ ਕੇ ਕਾਮਯਾਬ ਨਹੀਂ ਹੁੰਦੇ, ਜਨਕ ਦੁਬਾਰਾ ਫੁੱਟ ਕੇ ਕਾਮਯਾਬ ਹੋ ਜਾਂਦਾ। ਅਤੇ ਸ਼ੈੱਡ ਜਿਹੜਾ ਮੌਸਮ ਦਾ ਬਤਾਉਣ ਲਾਇਆ ਉਸ ਤੋਂ ਵੀ ਜ਼ਿਆਦਾ ਅੱਛਾ। ਆਹ ਰਹਿ ਗਿਆ ਬੂਟੇ, ਆਹ ਰਹਿ ਗਿਆ ਇਹ ਤੋਂ ਬਾਅਦ ਇਹਨੂੰ ਪਾਣੀ ਹੈ, ਖਾਦ ਦੀਆਂ ਬੋਰੀਆਂ ਪਈਆਂ, ਇਹ ਤੋਂ ਬਾਅਦ ਇਹਨੂੰ ਅੱਧੀ ਡੀ ਏ ਪੀ ਅੱਧੀ ਨੈਟਰੋ ਪਲੱਸ ਪੋਟਾਸ਼, 10 ਕਿਲੋ ਪੋਟਾਸ਼ ਏਕੜ ਦੇ ਹਿਸਾਬ ਨਾਲ ਪਿੱਛੇ ਪਾਣੀ ਚੱਲ ਗਿਆ। ਇਹ ਬਹੁਤ ਵੱਡਾ ਪਲਾਟ ਆ ਜੀ, ਇਹ ਸਪਰੇ ਹੋ ਰਹੀ ਆ ਬਿਲਕੁਲ, ਸ਼ਾਮ ਦਾ ਟਾਈਮ ਆ, ਹਨੇਰਾ ਹੀ ਹੋ ਗਿਆ। ਇਹੀ ਅਸਲ ਟਾਈਮ ਆ ਅਗਰ ਬਤਾਊਆਂ ਦੀ ਸੁੰਡੀ ਇਹਨੂੰ ਗੁਲਾਬੀ ਨੂੰ ਕੰਟਰੋਲ ਕਰਨਾ ਅਤੇ ਇਹਨੂੰ ਇਸ ਟਾਈਮ ਹੀ ਸਪਰੇ ਕਰਨਾ। ਇਸ ਕਰਕੇ ਇਹ ਵੀਡੀਓ ਬਣਾਈ ਆ ਸਾਡੇ ਕਿਸਾਨ ਭਰਾਵਾਂ ਵਾਸਤੇ ਵੀ ਉਹਨਾਂ ਨੂੰ ਕੋਈ ਟਿਪਸ ਦਿੱਤਾ ਜਾਵੇ ਫਾਇਦੇ ਵਾਸਤੇ। ਪਿੱਛੇ ਬੇਲਦਾਰ ਸਾਡਾ ਖਾਦ ਅਤੇ ਪੋਟਾਸ਼ ਚੱਕੀ ਲਿਆ ਰਿਹਾ ਅਤੇ ਸਪਰੇਅ ਤੋਂ ਫੌਰੀ ਬਾਅਦ ਨੂੰ ਪਾਣੀ ਲੱਗ ਜਾਏ। ਪੰਜ ਏਕੜ ਦਾ ਵਸੀ ਪਲਾਟ ਆ ਜੀ, ਅਗਰ ਕਿਸੇ ਵੀ ਸਾਡੇ ਪੰਜਾਬੀ ਕਿਸਾਨ ਭਰਾ ਨੂੰ ਬਤਾਊਆਂ ਦੇ ਬਾਰੇ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਚਾਹੀਦੀ ਹੈ ਤਾਂ ਉਹ ਸਾਡੇ ਨਾਲ ਰਾਬਤਾ ਕਰ ਸਕਦਾ।